Jonathan's Swift words on essay on conversation. First of all, ਥੋੜ੍ਹੀ ਇੰਟਰੋਡਕਸ਼ਨ ਹੈ ਕਿ ਇਹ ਐਂਗਲੋ ਆਇਰਿਸ਼ ਸਟਾਇਰਿਸਟ ਸੀਗਾ, ਔਥਰ ਸੀ, ਐਸੇਇਸਟ ਸੀ. ਸਟਾਇਰਿਸਟ ਹੁੰਦਾ ਜਿਹੜੇ ਵਿਅੰਗਮਈ ਲਿਖਦੇ ਨੇ ਨਾ, ਵਿਅੰਗ ਦੇ ਰੂਪ ਵਿੱਚ ਸੋਸ਼ਲ ਬੁਰਾਈਆਂ ਬਾਰੇ ਜਾਂ ਕਿਸੇ ਵੀ ਚੀਜ਼ ਬਾਰੇ ਲਿਖਦੇ. ਔਥਰ ਸੀ, ਐਸੇਇਸਟ ਸੀ. ਇਹਦਾ ਬਰਥ ਹੋਇਆ ਸੀਗਾ 30 ਨਵੰਬਰ 1667 ਵਿੱਚ ਡਬਲਿਨ ਆਇਰਲੈਂਡ ਦੇ ਵਿੱਚ. ਅਤੇ ਜਿਹੜਾ ਇਹ ਆਪਾਂ ਐਸੇ ਦੀ ਗੱਲ ਕਰ ਰਹੇ ਹਾਂ ਨਾ, ਔਨ ਐਸੇ ਔਨ ਕਨਵਰਜੇਸ਼ਨ, ਜਿਹੜਾ ਮੇਨ ਐਸੇ ਸੀਗਾ ਦੈਟ ਵਾਜ਼ ਥੋਟਸ ਔਨ ਵੇਰੀਅਸ ਸਬਜੈਕਟਸ ਮੋਰਲ ਐਂਡ ਡਾਇਵਰਟਿੰਗ. ਇਸ ਐਸੇ ਦੇ ਅੰਡਰ ਬਹੁਤ ਛੋਟੇ ਛੋਟੇ ਈਵੈਂਟਸ ਲਿਖੇ ਹੋਏ ਸੀਗੇ ਅਤੇ ਉਹਦੇ ਵਿੱਚੋਂ ਇੱਕ ਐਸੇ ਇਹ ਸੀਗਾ, ਔਨ ਐਸੇ ਔਨ ਕਨਵਰਜੇਸ਼ਨ. ਇਸ ਐਸੇ ਦੇ ਵਿੱਚ ਨਾ ਇੱਕ ਫੇਮਸ ਕੋਟੇਸ਼ਨ ਹੈ, ਵੈਨ ਅ ਟਰੂ ਜੀਨੀਅਸ ਅਪੀਅਰਸ ਇਨ ਦ ਵਰਲਡ ਯੂ ਮੇ ਨੋ ਹਿਮ ਬਾਏ ਦ ਸਾਈਨਸ ਦੈਟ ਆਲ ਫੁਲਿਸ਼ ਆਰ ਇਨਵੋਲਵਡ ਇਨ ਅ ਕੌਨਫੈਡਰੇਸੀ ਅਗੇਂਸਟ ਹਿਮ. ਐਸੇ ਦੀ ਸਟਾਰਟਿੰਗ 'ਚ ਨਾ ਇੱਕ ਕੋਟ ਲਿਖੀ ਹੋਈ ਹੈ ਕਿ ਜਦੋਂ ਕੋਈ ਜੀਨੀਅਸ ਪਰਸਨ ਦੁਨੀਆ ਦੇ ਵਿੱਚ ਆਉਂਦਾ ਤਾਂ ਉਦੋਂ ਆਪਾਂ ਨੂੰ ਪਤਾ ਕਿਵੇਂ ਲੱਗਦਾ. ਉਹ ਕਹਿੰਦਾ ਜਦੋਂ ਉਸ ਬੰਦੇ ਦੇ ਅਗੇਂਸਟ ਬਹੁਤ ਸਾਰੇ ਫੁਲਿਸ਼ ਲੋਕ ਉਹਦਾ ਵਿਰੋਧ ਕਰਨ ਲੱਗ ਜਾਣ, ਠੀਕ ਹੈ, ਕੌਨਫੈਡਰੇਸੀ ਬਣਾ ਲੈਣ, ਇੱਕ ਸੰਘ ਬਣਾ ਲੈਣ ਜਾਂ ਇੱਕ ਗਰੁੱਪ ਬਣਾ ਲੈਣ ਉਹਦੇ ਅਗੇਂਸਟ, ਉਹ ਤੋਂ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਜਿਹਦੇ ਅਗੇਂਸਟ ਗੱਲ ਹੋ ਰਹੀ ਆ ਉਹ ਇੱਕ ਟਰੂ ਜੀਨੀਅਸ ਆ. ਓਕੇ, ਦੈਨ ਵਾਟ ਇਟ ਇਜ਼ ਅਬਾਊਟ. ਹੁਣ ਐਸੇ ਤੋਂ ਪਤਾ ਲੱਗ ਰਿਹਾ, ਐਸੇ ਔਨ ਕੌਨਵਰਜੇਸ਼ਨ, ਇਹਨੇ ਕੌਨਵਰਜੇਸ਼ਨ ਵਧੀਆ ਕੌਨਵਰਜੇਸ਼ਨ ਕਿਵੇਂ ਕਰਨੀ ਆ, ਠੀਕ ਹੈ, ਮਤਲਬ ਜਿਹੜੀ ਆਪਣੀ ਡੇ ਟੂ ਡੇ ਡੀਲਿੰਗ ਆ ਹਿਊਮਨ ਲਾਈਫ ਦੀ ਉਹ ਕਿਵੇਂ ਦੀ ਹੋਣੀ ਚਾਹੀਦੀ ਆ. ਉਹ ਕਹਿੰਦਾ ਸਾਰੀ ਦੀ ਸਾਰੀ ਜਿਹੜੀ ਹਿਊਮਨ ਲਾਈਫ ਹੈ ਜਾਂ ਡੀਲਿੰਗ ਹੈ ਉਹ ਸਾਰੀ ਖੜੀ ਆ ਕਿ ਹਾਊ ਯੂ ਕੌਨਵਰਜੇਟ, ਤੁਸੀਂ ਕੌਨਵਰਜੇਸ਼ਨ ਆਪਣੀ ਕਿਵੇਂ ਕਰਦੇ ਹੋ. ਉਹ ਕਹਿੰਦਾ ਅਗਰ ਤੁਹਾਡੀ ਕਨਵਰਜੇਸ਼ਨ ਸਾਊਂਡ ਹੈ ਨਾ ਲੋਕਾਂ ਦੇ ਨਾਲ ਤਾਂ ਤੁਹਾਡੀ ਲਾਈਫ ਵੀ ਸਮੂਥਲੀ ਚੱਲੂਗੀ. ਤਾਂ ਉਹਦੇ ਰਿਗਾਰਡਿੰਗ ਇਹਨੇ ਐਸੇ ਲਿਖਿਆ ਸੀਗਾ, ਠੀਕ ਹੈ. ਉਹਨੇ ਬੇਸਿਕਲੀ ਸੁਜੈਸ਼ਨਸ ਦਿੱਤੇ ਨੇ, ਠੀਕ ਹੈ, ਜਾਂ ਓਬਜ਼ਰਵ ਕੀਤਾ ਕਿ ਲੋਕ ਕਨਵਰਜੇਸ਼ਨ ਕਿਵੇਂ ਕਰਦੇ ਆ ਅਤੇ ਲੋਕਾਂ ਨੂੰ ਗਾਈਡ ਕੀਤਾ ਕਿ ਕਿਵੇਂ ਕਰਨੀ ਚਾਹੀਦੀ ਹੈ, ਤੁਸੀਂ ਇੱਕ ਮੀਨਿੰਗਫੁੱਲ ਅਤੇ ਇੰਜੋਏਬਲ ਡਿਸਕਸ਼ਨ ਕਿਵੇਂ ਕਰ ਸਕਦੇ ਹੋ. ਫਸਟ ਆਫ ਆਲ ਪਹਿਲਾ ਪੁਆਇੰਟ ਹੈਗਾ ਨੈਚੁਰਲਨੈਸ, ਕਿ ਜੋ ਵੀ ਤੁਸੀਂ ਬੋਲ ਰਹੇ ਹੋ ਕਿਸੇ ਨਾਲ, ਕੋਈ ਗੱਲ ਕਰ ਰਹੇ ਹੋ, ਠੀਕ ਹੈ, ਉਹ ਸਪੋਨਟੇਨੀਅਸ ਆਉਣੀ ਚਾਹੀਦੀ ਹੈ ਤੁਹਾਨੂੰ. ਤੁਸੀਂ ਕੁਛ ਮਤਲਬ ਆਰਟੀਫਿਸ਼ਲ ਚੀਜ਼ ਨਹੀਂ ਹੋਣੀ ਚਾਹੀਦੀ, ਨਾ ਹੀ ਕੋਈ ਦਿਖਾਵਾ ਹੋਣਾ ਚਾਹੀਦਾ. ਉਹ ਕਹਿੰਦਾ ਜਦੋਂ ਦਿਖਾਵਾ ਅਤੇ ਆਰਟੀਫਿਸ਼ਲਨੈਸ ਆ ਜਾਂਦੀ ਹੈ ਤਾਂ ਤੁਸੀਂ ਉਹ ਨਹੀਂ ਹੁੰਦੇ ਜੋ ਤੁਸੀਂ ਅਸਲ ਦੇ ਵਿੱਚ ਦਿਖਾ ਰਹੇ ਹੋ, ਠੀਕ ਹੈ. ਦੂਜਾ ਹੈਗਾ ਲਿਸਨਿੰਗ ਐਂਡ ਰਿਸਪੋਂਡਿੰਗ, ਅਗਰ ਤੁਸੀਂ ਐਕਟਿਵਲੀ ਪਾਰਟੀਸਪੇਟ ਕਰ ਰਹੇ ਹੋ ਤਾਂ ਤੁਸੀਂ ਸੁਣੋਗੇ ਵੀ ਅਤੇ ਤੁਸੀਂ ਉਸ ਚੀਜ਼ ਨੂੰ ਸੁਣ ਕੇ ਰਿਸਪੋਂਡ ਵੀ ਕਰੋਗੇ. ਕਹਿੰਦਾ ਅਗਰ ਕੋਨਵਰਜੇਸ਼ਨ 'ਚ ਕੋਈ ਪਰਸਨ ਸਿਰਫ ਸੁਣੀ ਜਾ ਰਿਹਾ, ਰਿਸਪੋਂਡ ਨਹੀਂ ਕਰ ਰਿਹਾ, ਇੱਥੋਂ ਪਤਾ ਲੱਗ ਰਿਹਾ ਕਿ ਉਹ ਐਕਟਿਵਲੀ ਫਿਜ਼ੀਕਲੀ ਪ੍ਰੈਜੈਂਟ ਹੈਗਾ ਬਟ ਮੈਂਟਲੀ ਉਹ ਹੀ ਇਜ਼ ਨੋਟ ਇਨਵੋਲਵਡ ਇਨ ਯੋਰ ਕੋਨਵਰਜੇਸ਼ਨ. ਦੈਨ ਗਿਵਿੰਗ ਇੰਪੋਰਟੈਂਸ ਟੂ ਰਾਈਟਰਸ ਔਰ ਸਪੀਕਰ, ਉਹ ਕਹਿੰਦਾ ਸੁਣਨ ਵਾਲੇ ਨੇ, ਠੀਕ ਹੈ, ਉਹ ਬੋਲਣ ਵਾਲੇ ਸਪੀਕਰ ਨੂੰ ਇੰਪੋਰਟੈਂਸ ਦੇਣ, ਠੀਕ ਹੈ, ਉਹਦੀ ਕਦਰ ਕਰਨ, ਅਤੇ ਜਿਹੜੇ ਪੜ੍ਹਨ ਵਾਲੇ ਨੇ ਉਹ ਰਾਈਟਰ ਜਿਹੜਾ ਰਾਈਟਰ ਉਹ ਪੜ੍ਹ ਰਹੇ ਨੇ, ਠੀਕ ਹੈ, ਉਹਨੂੰ ਇੰਪੋਰਟੈਂਸ ਦੇਣ, ਕਿਉਂਕਿ ਇਹ ਵੀ ਤਾਂ ਇੱਕ ਕੋਨਵਰਜੇਸ਼ਨ 'ਚ ਇਨਵੋਲਵ ਨੇ, ਭਾਵੇਂ ਆਪਾਂ ਕੁਛ ਪੜ੍ਹ ਰਹੇ ਹਾਂ, ਭਾਵੇਂ ਆਪਾਂ ਕਿਸੇ ਨੂੰ ਸੁਣ ਰਹੇ ਹਾਂ, ਇਟਸ ਅ ਕਾਇੰਡ ਆਫ ਕੋਨਵਰਜੇਸ਼ਨ. ਦੈਨ ਆ ਗਿਆ ਬੀਇੰਗ ਅ ਲੋਜੀਕਲ ਲਿਸਨਰ. ਲੋਜੀਕਲ ਲਿਸਨਰ ਦਾ ਮਤਲਬ ਹੁੰਦਾ ਕਿ ਜਦੋਂ ਆਪਾਂ ਕਿਸੇ ਨੂੰ ਸੁਣ ਰਹੇ ਹਾਂ, ਠੀਕ ਹੈ, ਆਪਾਂ ਲਾਈਕ ਅਗਰ ਆਪਾਂ ਨੂੰ ਕੁਛ ਬੁਰਾ ਵੀ ਲੱਗਦਾ ਉਹਦਾ ਜਾਂ ਸਾਨੂੰ ਆਪਾਂ ਸਕੈਪਟੀਕਲ ਹੋ ਰਹੇ ਹਾਂ, ਆਪਾਂ ਨੂੰ ਕਿਸੇ ਚੀਜ਼ ਦੇ ਬਾਰੇ ਡਾਊਟ ਹੋ ਰਿਹਾ, ਤਾਂ ਅਸੀਂ ਲੋਜੀਕਲੀ ਉਹਨਾਂ ਚੀਜ਼ਾਂ ਬਾਰੇ ਗੱਲ ਕਰੀਏ. ਅਗਰ ਅਸੀਂ ਲੋਜੀਕਲ ਲਿਸਨਰ ਨਹੀਂ ਹੈਗੇ ਤਾਂ ਕੋਨਵਰਜੇਸ਼ਨ ਦੀ ਐਕਚੁਅਲ ਵੈਲਿਊ ਜਿਹੜੀ ਉਹ ਖਤਮ ਹੋ ਜਾਂਦੀ ਆ. ਦੈਨ ਇਜ਼ ਨੋ ਟੂ ਕੋਂਟਰੋਵਰਸ਼ੀਅਲ ਟੋਪਿਕ. ਐਸ ਆਈ ਸੈਡ ਅਰਲੀਅਰ ਕਿ ਹਿਊਮਨ ਅਫੇਅਰਸ ਦੇ ਉੱਤੇ ਵੀ ਤਾਂ ਕੰਮ ਸੀਗਾ, ਤਾਂ ਇਹ ਨਹੀਂ ਕਿਹਾ ਕਿ ਬੈਟਰ ਜਿਹੜੇ ਹਿਊਮਨ ਅਫੇਅਰਸ ਨੇ ਉਹ ਕੋਨਵਰਜੇਸ਼ਨ ਨਾਲ ਬਣਦੇ ਨੇ, ਬਟ ਕੋਨਵਰਜੇਸ਼ਨ ਟਰਾਈ ਕਰੋ ਕਿ ਕੋਂਟਰੋਵਰਸ਼ੀਅਲ ਟੋਪਿਕਸ 'ਤੇ ਨਾ ਹੋਵੇ, ਕੋਈ ਸੈਂਸਿਟਿਵ ਇਸ਼ੂ ਨਾ ਹੋਵੇ, ਠੀਕ ਹੈ. ਫੋਰ ਐਗਜ਼ਾਮਪਲ ਜਿਵੇਂ ਅਸੀਂ ਕਾਸਟਿਜ਼ਮ, ਰੇਸਿਜ਼ਮ, ਇਹਨਾਂ ਚੀਜ਼ਾਂ, ਇਹ ਜਿਹੜੇ ਟੋਪਿਕ ਨੇ ਕੁਛ ਕਿ ਇਹ ਇੰਡੀਆ ਦੇ ਵਿੱਚ ਕੋਂਟਰੋਵਰਸ਼ੀਅਲ ਨੇ, ਠੀਕ ਹੈ, ਅਗਰ ਆਪਾਂ ਇਹਨਾਂ ਦੇ ਬਾਰੇ ਕਿਸੇ ਨਾਲ ਵੀ ਗੱਲ ਕਰਦੇ ਹਾਂ ਤਾਂ ਸਾਡੀ ਉਹਨਾਂ ਦੇ ਨਾਲ ਇੱਕ ਤਰ੍ਹਾਂ ਨਾਲ ਡੀਲਿੰਗ ਖਰਾਬ ਹੋ ਜਾਂਦੀ ਹੈ. ਤਾਂ ਇਹਨੇ ਕਿਹਾ ਕੋਨਵਰਜੇਸ਼ਨ ਇਜ਼ ਬੈਸਟ ਇਫ ਯੂ ਸੇ ਨੋ ਟੂ ਕੋਂਟਰੋਵਰਸ਼ੀਅਲ ਟੋਪਿਕਸ. ਦੈਨ ਇਜ਼ ਹਿਊਮਰ ਐਂਡ ਵਿੱਟ, ਤੁਹਾਡੀ ਕੋਨਵਰਜੇਸ਼ਨ ਦੇ ਵਿੱਚ, ਉਹ ਕਹਿੰਦਾ ਜਿਹੜੀ ਕੋਨਵਰਜੇਸ਼ਨ ਦੇ ਵਿੱਚ ਥੋੜ੍ਹਾ ਜਿਹਾ ਹਿਊਮਰ ਅਤੇ ਵਿੱਟ, ਠੀਕ ਹੈ, ਮਤਲਬ ਤੁਸੀਂ ਇੰਟਲੈਕਚੁਅਲ ਗੱਲਾਂ ਵੀ ਕਰੋ, ਵਿੱਟ ਦਾ ਮਤਲਬ ਇੰਟਲੈਕਚੁਅਲ ਗੱਲਾਂ, ਠੀਕ ਹੈ, ਇੰਟਲੈਕਚੁਅਲ ਤੁਸੀਂ ਬੁੱਧੀ ਵਾਲੀਆਂ ਜਾਂ ਇੰਟਲੈਕਚੁਅਲ ਗੱਲਾਂ ਵੀ ਕਰੋ, ਪਰ ਥੋੜ੍ਹਾ ਹਾਸਾ ਮਜ਼ਾਕ ਵੀ ਹੋਣਾ ਚਾਹੀਦਾ, ਠੀਕ ਹੈ. ਦੈਨ ਕਮਸ ਕਰਟਸੀ ਐਂਡ ਰਿਸਪੈਕਟ, ਬੋਲਦੇ ਹੋਏ ਸੁਣਦੇ ਹੋਏ ਤੁਸੀਂ ਧਿਆਨ ਰੱਖੋ ਆਪਣੇ ਸ਼ਿਸ਼ਟਾਚਾਰ ਦਾ, ਠੀਕ ਹੈ. ਅਗਰ ਤੁਸੀਂ ਕਿਸੇ ਗੱਲ ਦੇ ਲਈ ਤੁਹਾਨੂੰ ਬੁਰਾ ਵੀ ਲੱਗ ਰਿਹਾ ਤਾਂ ਤੁਸੀਂ ਆਪਣਾ ਸ਼ਿਸ਼ਟਾਚਾਰ ਜਾਂ ਕਰਟਸੀ ਨਾ ਭੁੱਲੋ ਅਤੇ ਸੁਣ ਬੋਲਣ ਵਾਲੇ ਨੂੰ ਜਾਂ ਲਿਖਣ ਵਾਲੇ ਨੂੰ ਰਿਸਪੈਕਟ ਦਿਓ. ਇਹ ਸੀਗਾ ਕੋਨਵਰਜੇਸ਼ਨ ਦੇ ਰਿਗਾਰਡਿੰਗ ਜੋ ਉਹਨੇ ਲਿਖਿਆ ਸੀਗਾ. ਫਿਰ ਜਿਹੜਾ ਸੈਕਿੰਡ ਐਸੇ ਸੀਗਾ ਥੋਟਸ ਔਨ ਵੇਰੀਅਸ ਸਬਜੈਕਟਸ, ਇਹਦੇ ਵਿੱਚ ਵੀ ਉਹਨੇ ਨਾ ਸਾਰਾ ਦਾ ਸਾਰਾ ਕਵਰ ਕੀਤਾ ਹਿਊਮਨ ਨੇਚਰ, ਹਿਊਮਨ ਨੇਚਰ ਵਿਦ ਰਿਸਪੈਕਟ ਟੂ ਸੋਸਾਇਟੀ, ਪੋਲੀਟਿਕਸ, ਮੋਰੈਲਿਟੀ, ਕਿ ਜਿਹੜਾ ਹਿਊਮਨ ਦਾ ਨੇਚਰ ਆ
society de with respect to politics and morality kive ha theek hai te jehde ede vich points likhe gaye na oh kehnda ohde personal notes se letters collect hoye sige after his death te jehdi collection si na ohde vichon jo vi cheeza nikal ke aayi ha ohde points banaye gaye ne first is human nature and behavior ह्यूमन नेचर एंड बिहेवियर दे विच उन्हें की कहा कि जिहड़ा सोसाइटी दे विच ह्यूमन नेचर आ ना वो कहिंदा उहदे विच व्यंग भी आ ते स्केप्टिसिज़म भी आ हुण व्यंग दा मतलब की आ कि आपां बड़े मतलब व्यंग व्यंगात्मक तरीके नाल जदों आपां पिछे आ वाले साइंस पाउंदे इहनूं व्यंग कह दिंदे आ ना आपां विस्मक चिन्ह कि आपां व्यंग कस के बहुत सारियां गल्लां कॉन्वर्जेशन करदे आ ह्यूमनस एंड स्केप्टिसिज़म जदों असीं किसे नाल किसे दी गल ते डाउट दिखाने ठीक है बीइंग डाउटफुल बीइंग लॉजिकल वो हुंदा कि ह्यूमन नेचर दे विच जिहड़ी कॉन्वर्जेशन हुंदी आ उत्थे व्यंग भी हुंदा ते स्केप्टिसिज़म भी हुंदा उहनां दे बिहेवियर दे विच इस तों इलावा होर उहने किहड़े किहड़े ह्यूमन इंस्टिंक्ट्स जिहड़े आ देखे वैनिटी ठीक है वी लोकां च प्राइड है फॉली मूर्खता भी है उहनां दे कुछ एंबिशनज ने ते ह्यूमन बिहेवियर दे विच होर बहुत सारियां कमियां ने जिहड़ियां उहने जज कीतियां दैन इज सोसाइटी एंड पॉलिटिक्स सोसाइटी एंड पॉलिटिक्स चों ने कहा कि जिहड़ी सोसाइटी है ना ते पॉलिटिक्स है वह अपनियां पावरस दा मिसयूज़ करदे आ ठीक है मतलब बहुत ज़्यादा करप्ट इनफ्लूएंस है पावर दा ठीक है ते इस तों इलावा इन्हां दियां मतलब जिहड़ी पावर दा मिसयूज़ कर रहे ने इस तों इलावा सोसाइटी दे विच कंपलैक्सिटीज़ ने हायरार्की नूं लैके हायरार्की उही हो गया कि भेदभाव जिहड़ा अमीर गरीब दा या कास्टिज़म दे बेस ते ठीक है वह चीज़ां ने जिहड़ियां ने देखियां दैन कम्स मोरैलिटी एंड एथिक्स वह कहिंदा सिर्फ सोसाइटी दे विच कहण दे लई ही मोरैलिटी ते एथिक्स ने या जिवें आपां बुक्स दे विच पढ़दे हां सदा सच बोलो बट सारे थोड़ा बोलदे ने सो उही उहने कहा कि दिखाउण लई मोरैलिटी ते एथिक्स कुछ होर ने असलीयत दे विच बिहेवियर लोकां दा कुछ होर है दैन कम्स रिफलैक्शन ऑफ लाइफ फिर इन्हें लाइफ बारे कहा कि लाइफ है ना जिहड़ी उहदा नेचर जिहड़ा वह बहुत फ्लीटिंग नेचर है एग्जिस्टेंस का मतलब लाइफ अगर देखा जाए वह कहता बहुत शॉर्ट आ बहुत क्विकली खत्म हो जाती है ठीक है इनएविटेबिलिटी ऑफ मोर्टैलिटी वह कहता जिहड़ा मरना वा उही सच आ ठीक है तो मतलब लाइफ की एग्जिस्टेंस बहुत शॉर्ट आ बहुत छेती खत्म हो जाती है तो लोगों को इस चीज़ को समझना चाहिए तो अच्छे रिलेशंस के विच डील करना चाहिए दैन इज़ लिटररी एंड आर्टिस्टिक कमेंट्री फिर इन्हें कहा कि जिहड़ा लिटरेचर है ना उहदे विच पोइट्री आर्ट ये बहुत जरूरी है ठीक है फिर उन्हें कहा कि क्रिएटिविटी भी होनी चाहिए है तो लिटरेचर के सटायर जिवें आप पहले ही कहा व्यंगात्मक चीज़ा लिखिया होनी चाहिए ने ठीक है इंटलैक्चुअल चीज़ा लिखिया होनी चाहिए थोड़ा बहुत ह्यूमर भी होना चाहिए ठीक है ये उन्हें सारा लिटरेचर बेस किया कि लिटरेचर किवें दा होना चाहिए दैन कम्स ऑब्जरवेशन ऑन रिलीजियस रिलीजन रिलीजन दे विच उहने उहने बहुत ज़्यादा मतलब क्रिटिसाइज़ किया रिलीजन की हिपोक्रेसी उही चीज़ कहा कि लोग कुछ होर ने रिलीजन कुछ होर कह रहे बट ह्यूमन बिहेवियर किसी होर तरह का ठीक है तो मतलब सोसाइटी दे विच रिलीजन जिहड़ा वा वह एक्टिव रोल प्ले तो कर रहा पर जो असलीयत दे विच रिलीजन हैगा आ लोग उहनूं फॉलो नहीं कर रहे हैगे ठीक है तो कंकलूजन दे विच उहने दिखाया कि जिहड़ा स्विफ्ट दा परसपैक्टिव आ नज़रिया वा ठीक है प्लस सार्डोनिक व्यू ऑफ वर्ड ठीक है स्विफ्ट ने आपका सारा परसपैक्टिव दस्या कि वह की सोचता वा प्लस उहने की दिखाया सार्डोनिक व्यू ऑफ वर्ड सार्डोनिक व्यू ऑफ वर्ड की हुंदा जदों जिस वर्ड दे विच लोग सिर्फ अपने बारे सोच रहे हैं ठीक है सिर्फ अपने आप नूं कह रहे कि मैं ही बैटर हाँ तो होरां नूं कोई इंपोर्टेंस नहीं दे रहे उदा दे वर्ड नूं कहिंदे आ सार्डोनिक वर्ड ठीक है उन्हें उन्हें देखिया कि वर्ड सारा दा सारा एवें ही है होर उन्हें की रिफलैक्ट किया कंकलूजन च असीं लिखांगे उन्हें ह्यूमन नेचर नूं डीपली अंडरसटैंड किया जिहड़ा आपां पहले ही कर चुके हैं कि ह्यूमन नेचर दे विच उन्हें एंबिशन भी देखे ठीक है बहुत सारी मूर्खता भी देखी इंटलैक्ट भी देखिया ठीक है His skepticism towards societal structure and critical examination of various aspects of life and culture. ਇਹਦੇ ਵਿੱਚ ਉਹ ਕਿ ਉਹਨੇ ਬੜੇ ਸਕੈਪਟੀਕਲ ਤਰੀਕੇ ਦੇ ਨਾਲ ਦੇਖਿਆ ਸੋਸਾਇਟੀ ਦਾ ਸਟਰਕਚਰ ਕਿ ਸੋਸਾਇਟੀ ਦੇ ਵਿੱਚ ਹਾਇਰਾਰਕੀਜ਼ ਬਣੀਆਂ ਹੋਈਆਂ ਨੇ ਕੰਪਲੈਕਸ ਠੀਕ ਹੈ ਜਿਹਦੇ ਵਿੱਚ ਭੇਦਭਾਵ ਵੀ ਆ ਊਚ ਨੀਚ ਵੀ ਆ ਅਮੀਰ ਗਰੀਬ ਦਾ ਅਲੱਗ ਅਲੱਗ ਰੱਖਿਆ ਹੋਇਆ ਸਿਸਟਮ ਐਂਡ ਕਹਿਣ ਨੂੰ ਐਥਿਕਸ ਕੁਛ ਹੋਰ ਨੇ ਦਿਖਾਉਣ ਨੂੰ ਕੁਛ ਹੋਰ ਨੇ ਠੀਕ ਹੈ ਇਹ ਚੀਜ਼ਾਂ ਗਿਵ ਹਿਜ਼ ਇੰਟਲੈਕਟ ਐਂਡ ਹਿਜ਼ ਕਮੈਂਟਰੀ ਔਨ ਹਿਊਮਨ ਕੰਡੀਸ਼ਨ ਹਿਊਮਨ ਦੀ ਕੰਡੀਸ਼ਨ ਕਿਵੇਂ ਦੀ ਆ ਉਹੀ ਜਿਹੜਾ ਆਪਾਂ ਪਿੱਛੇ ਕਰਕੇ ਹਟੇ ਹਾਂ ਸਾਰਡੋਨਿਕ ਵਿਊ ਦੀ ਗੱਲ ਕਰ ਸਕਦੇ ਹਾਂ ਇਹਦੇ ਵਿੱਚ ਅਤੇ ਇਨਐਵੀਟੇਬਲ ਮੋਰਟੈਲਿਟੀ ਦੀ ਕਿ ਜਿਹੜਾ ਮਰਨਾ ਉਹ ਸੱਚ ਆ ਅਤੇ ਹਿਊਮਨ ਐਗਜ਼ਿਸਟੈਂਸ ਬਹੁਤ ਸ਼ੋਰਟ ਆ ਉਹਦਾ ਫਲੀਟਿੰਗ ਨੇਚਰ ਆ ਬਹੁਤ ਛੋਟੀ ਹੁੰਦੀ ਹੈ ਜ਼ਿੰਦਗੀ ਇਸ ਚੀਜ਼ ਲਈ ਲੋਕਾਂ ਨੂੰ ਇਹ ਚੀਜ਼ ਸਮਝਣੀ ਚਾਹੀਦੀ ਹੈ ਅਤੇ ਅੱਛੇ ਰਿਲੇਸ਼ਨਸ਼ਿਪਸ ਅੱਛੇ ਕੋਨਵਰਜੇਸ਼ਨ ਦੇ ਵਿੱਚ ਮਤਲਬ ਡੀਲ ਕਰਨਾ ਚਾਹੀਦਾ
थैंक यू।